हेलो बच्चों, इस एपिसोड विच तुसी पार्टनरशिप फर्म ਅਤੇ ਇਸ ਦੀਆਂ ਵਿਸ਼ੇਸ਼ਤਾਵਾਂ ਬਾਰੇ ਸਿੱਖੋਗੇ। ਤੁਸੀਂ ਇਸ ਵਿੱਚ ਮੀਨਿੰਗ, ਇੰਪੋਰਟੈਂਸ ਅਤੇ ਪਾਰਟਨਰਸ਼ਿਪ ਡੀਡ ਦੀਆਂ ਕਲੌਜ਼ਸ ਅਤੇ ਕਿਸੇ ਵੀ ਐਗਰੀਮੈਂਟ ਦੀ ਗੈਰ ਹਾਜ਼ਰੀ ਵਿੱਚ ਲਾਗੂ ਹੋਣ ਵਾਲੇ ਨਿਯਮ ਬਾਰੇ ਵੀ ਸਿੱਖੋਗੇ। ਪਾਰਟਨਰਸ਼ਿਪ ਵਿਅਕਤੀਆਂ ਦੇ ਸਮੂਹ ਦੀ ਇੱਕ ਵੋਲੰਟਰੀ ਐਸੋਸੀਏਸ਼ਨ ਹੈ ਜੋ ਆਪਣੇ ਫਾਈਨੈਂਸ਼ੀਅਲ ਰਿਸੋਰਸਿਸ ਅਤੇ ਮੈਨੇਜਰੀਅਲ ਐਬਿਲਿਟੀਜ਼ ਨੂੰ ਇੱਕ ਬਿਜ਼ਨਸ ਨੂੰ ਚਲਾਉਣ ਅਤੇ ਇੱਕ ਤੈਅ ਕੀਤੀ ਦਰ ਵਿੱਚ ਪ੍ਰੋਫਿਟਸ ਵੰਡਣ ਨੂੰ ਜੋੜਦੀ ਹੈ। ਤੁਰੰਤ ਤਕਨੀਕੀ ਬਦਲਾਵਾਂ, ਮਾਰਕੀਟ ਦੀ ਐਕਸਪੈਂਸ਼ਨ ਅਤੇ ਵੱਧ ਰਿਹਾ ਕੰਪੀਟੀਸ਼ਨ ਜ਼ਿਆਦਾ ਵਿਅਕਤੀਆਂ ਦੇ ਸਮੂਹ ਦੀ ਜ਼ਰੂਰਤ ਮਹਿਸੂਸ ਕਰਦਾ ਹੈ ਜੋ ਕਿ ਕੇਵਲ ਫੰਡਸ ਅਤੇ ਮੈਨੇਜਰੀਅਲ ਸਰਵਿਸ ਹੀ ਮੁਹੱਈਆ ਨਹੀਂ ਕਰਵਾਉਂਦੇ ਪਰੰਤੂ ਖਤਰੇ ਨੂੰ ਵੀ ਵੰਡਦੇ ਹਨ। ਇੰਡੀਅਨ ਪਾਰਟਨਰਸ਼ਿਪ ਐਕਟ 1932 ਪਾਰਟਨਰਸ਼ਿਪ ਨੂੰ ਇਸ ਤਰ੍ਹਾਂ ਪਰਿਭਾਸ਼ਿਤ ਕਰਦਾ ਹੈ। ਪਾਰਟਨਰਸ਼ਿਪ ਉਹਨਾਂ ਵਿਅਕਤੀਆਂ ਵਿਚਕਾਰ ਰਿਲੇਸ਼ਨ ਹੈ ਜੋ ਕਿ ਸਾਰਿਆਂ ਦੁਆਰਾ ਇੱਕ ਚੱਲ ਰਹੇ ਬਿਜ਼ਨਸ ਦੇ ਪ੍ਰੋਫਿਟਸ ਨੂੰ ਵੰਡਣ ਜਾਂ ਉਹਨਾਂ ਵਿੱਚੋਂ ਕਿਸੇ ਦੁਆਰਾ ਸਾਰਿਆਂ ਲਈ ਕੰਮ ਕਰਨ ਲਈ ਸਹਿਮਤ ਹੁੰਦਾ ਹੈ। ਪਾਰਟਨਰਸ਼ਿਪ is the relation between persons who have agreed to share the profits of a business carried on by all or any one of them acting for all। ਵਿਅਕਤੀ ਜੋ ਪਾਰਟਨਰਸ਼ਿਪ ਵਿੱਚ ਸ਼ਾਮਿਲ ਹੋਣ ਲਈ ਸਹਿਮਤ ਹੁੰਦੇ ਹਨ ਨੂੰ ਪਾਰਟਨਰ ਅਤੇ ਇਕੱਠਿਆਂ ਨੂੰ ਪਾਰਟਨਰਸ਼ਿਪ ਫਰਮ ਕਿਹਾ ਜਾਂਦਾ ਹੈ। ਆਓ ਅਸੀਂ ਪਾਰਟਨਰਸ਼ਿਪ ਫਰਮ ਦੀਆਂ ਵਿਸ਼ੇਸ਼ਤਾਵਾਂ ਜਾਂ ਫੀਚਰਸ ਬਾਰੇ ਚਰਚਾ ਕਰਦੇ ਹਾਂ। ਦੋ ਜਾਂ ਵੱਧ ਵਿਅਕਤੀ, ਠੇਕੇਦਾਰੀ ਸੰਬੰਧ यानी कॉन्ट्रैक्चुअल रिलेशन, कानूनी बिजनेस यानी लॉफुल बिजनेस, प्रॉफिट दी वंड यानी शेयरिंग ऑफ प्रॉफिट्स, अर्थपूर्ण एजेंसी यानी इंप्लाइड एजेंसी, कोई अलग कानूनी होंद नहीं यानी नो सेपरेट लीगल एग्जिस्टेंस, असीमित देनदारी यानी अनलिमिटेड लाइबिलिटी, शेयरां दे स्थानांतरण ते पाबंदी यानी रिस्ट्रिक्शन ऑन ट्रांसफर ऑफ शेयर्स, टैक्स यानी टैक्सेशन, पूंजी दा योगदान यानी कंट्रीब्यूशन ऑफ कैपिटल, जीवन काल यानी लाइफ स्पैन। दो ਜਾਂ ਵੱਧ ਵਿਅਕਤੀ। ਪਾਰਟਨਰਸ਼ਿਪ ਦਾ ਭਾਵ ਹੈ ਵਿਅਕਤੀਆਂ ਦੇ ਇੱਕ ਸਮੂਹ ਦੁਆਰਾ ਬਿਜ਼ਨਸ। ਪਾਰਟਨਰਸ਼ਿਪ ਨੂੰ ਹੋਂਦ ਵਿੱਚ ਲਿਆਉਣ ਲਈ ਘੱਟੋ ਘੱਟ ਦੋ ਵਿਅਕਤੀਆਂ ਦਾ ਹੋਣਾ ਲਾਜ਼ਮੀ ਹੈ। ਪਾਰਟਨਰਸ਼ਿਪ ਐਕਟ ਪਾਰਟਨਰਸ ਦੀ ਜ਼ਿਆਦਾ ਤੋਂ ਜ਼ਿਆਦਾ ਲਿਮਿਟ ਨੂੰ ਨਿਰਧਾਰਿਤ ਨਹੀਂ ਕਰਦਾ ਪਰੰਤੂ ਕੰਪਨੀਜ਼ ਐਕਟ 10 ਵਿਅਕਤੀਆਂ ਦੀ ਲਿਮਿਟ ਨੂੰ ਨਿਰਧਾਰਿਤ ਕਰਦਾ ਹੈ ਜੇਕਰ ਇਹ ਇੱਕ
ਬੈਂਕਿੰਗ ਬਿਜ਼ਨਸ ਹੋਵੇ ਅਤੇ ਦੂਜੇ ਬਿਜ਼ਨਸ ਲਈ 20 ਵਿਅਕਤੀ। ਜੇਕਰ ਗਿਣਤੀ ਇਹਨਾਂ ਲਿਮਿਟਸ ਤੋਂ ਵੱਧ ਜਾਏ ਤਾਂ ਬਿਜ਼ਨਸ ਨੂੰ ਇੱਕ ਜੁਆਇੰਟ ਸਟਾਕ ਕੰਪਨੀ ਦੇ ਤੌਰ ਤੇ ਰਜਿਸਟਰ ਕਰਨਾ ਪੈਂਦਾ ਹੈ, ਨਹੀਂ ਤਾਂ ਇਹ ਗੈਰ ਕਾਨੂੰਨੀ ਹੋਵੇਗੀ। ਪਾਰਟਨਰਸ਼ਿਪ ਪਾਰਟਨਰਸ ਵਿਚਕਾਰ ਇੱਕ ਕੰਟਰੈਕਚੁਅਲ ਰਿਲੇਸ਼ਨਸ਼ਿਪ ਹੁੰਦੀ ਹੈ। ਜੁਆਇੰਟ ਹਿੰਦੂ ਫੈਮਿਲੀ ਦੀ ਹਾਲਤ ਅੰਦਰ ਇੱਕ ਵਿਅਕਤੀ ਆਪਣੇ ਸਟੇਟਸ ਤੋਂ ਇੱਕ ਪਾਰਟਨਰ ਨਹੀਂ ਬਣਦਾ, ਕਿਉਂਕਿ ਇੱਕ ਕੰਟਰੈਕਟ ਜ਼ਰੂਰੀ ਹੈ। ਵਿਅਕਤੀ ਜੋ ਕਿ ਪਾਰਟਨਰਸ਼ਿਪ ਵਿੱਚ ਸ਼ਾਮਲ ਹੁੰਦੇ ਹਨ, ਕੰਟਰੈਕਟ ਵਿੱਚ ਸ਼ਾਮਲ ਹੋਣ ਲਈ ਉਚਿਤ ਯੋਗ ਹੋਣੇ ਚਾਹੀਦੇ ਹਨ। ਇੱਕ ਲਿਖਤ ਐਗਰੀਮੈਂਟ ਜਾਂ ਡੀਡ ਨੂੰ ਪਹਿਲ ਦਿੱਤੀ ਜਾਂਦੀ ਹੈ, ਕਿਉਂਕਿ ਇਹ ਬਾਅਦ ਵਿੱਚ ਪਾਰਟਨਰਸ ਵਿਚਕਾਰ ਝਗੜਿਆਂ ਨੂੰ ਨਿਪਟਾਉਣ ਲਈ ਮਦਦ ਕਰਦਾ ਹੈ। ਕਾਨੂੰਨੀ ਬਿਜ਼ਨਸ ਯਾਨੀ ਲॉफुल ਬਿਜ਼ਨਸ। ਇੱਕ ਪਾਰਟਨਰਸ਼ਿਪ ਐਗਰੀਮੈਂਟ ਇੱਕ ਲॉफुल ਬਿਜ਼ਨਸ ਨੂੰ ਚਲਾਉਣ ਲਈ ਜ਼ਰੂਰੀ ਹੁੰਦਾ ਹੈ। ਕੋਈ ਵੀ ਸਮਝ ਇੱਕ ਅਨਲॉफुल ਬਿਜ਼ਨਸ ਨੂੰ ਚਲਾਉਣ ਲਈ ਗੈਰ ਕਾਨੂੰਨੀ ਹੈ, ਇਸ ਪ੍ਰਕਾਰ ਕੋਈ ਪਾਰਟਨਰਸ਼ਿਪ ਨਹੀਂ। ਪ੍ਰੋਫਿਟਸ ਦੀ ਵੰਡ ਯਾਨੀ ਸ਼ੇਅਰਿੰਗ ਆਫ ਪ੍ਰੋਫਿਟਸ। ਪਾਰਟਨਰਸ ਵਿਚਕਾਰ ਇੱਕ ਐਗਰੀਮੈਂਟ ਪ੍ਰੋਫਿਟਸ ਅਤੇ ਲਾਸਸ ਨੂੰ ਵੰਡਣ ਲਈ ਹੋਣਾ ਚਾਹੀਦਾ ਹੈ। ਇੱਕ ਚੈਰੀਟੇਬਲ ਟਰਸਟ ਨੂੰ ਪਾਰਟਨਰਸ਼ਿਪ ਨਹੀਂ ਕਿਹਾ ਜਾ ਸਕਦਾ, ਕਿਉਂਕਿ ਉਸ ਵਿੱਚ ਪ੍ਰੋਫਿਟਸ ਦੀ ਵੰਡ ਨਹੀਂ ਹੁੰਦੀ। ਕੇਵਲ ਪ੍ਰੋਫਿਟ ਸ਼ੇਅਰਿੰਗ ਹੀ ਪਾਰਟਨਰਸ਼ਿਪ ਟੈਸਟ ਦਾ ਮੂਲ ਹੈ, ਪਰੰਤੂ ਇੱਕ ਕੰਕਲੂਸਿਵ ਪ੍ਰਮਾਣ ਨਹੀਂ। ਇੱਕ ਬਿਜ਼ਨਸ ਦੇ EMPLOYEES ਦੀ ਪ੍ਰੋਫਿਟਸ ਸ਼ੇਅਰ ਕਰ ਸਕਦੇ ਹਨ, ਪਰੰਤੂ ਉਹ ਪਾਰਟਨਰਸ ਨਹੀਂ ਹੋ ਸਕਦੇ। ਇਸ ਪ੍ਰਕਾਰ ਵਿਅਕਤੀਆਂ ਦੀ ਐਸੋਸੀਏਸ਼ਨ ਕਿਸੇ ਕਿਸਮ ਦੇ ਬਿਜ਼ਨਸ ਤੋਂ ਪ੍ਰੋਫਿਟ ਪ੍ਰਾਪਤ ਕਰਨ ਲਈ ਹੋ ਸਕਦੀ ਹੈ ਅਤੇ ਨਾ ਕਿ ਕਿਸੇ ਚੈਰੀਟੇਬਲ ਪਰਪਸ ਲਈ। ਫਿਰ ਵੀ ਫਰਮ ਨੂੰ ਨੁਕਸਾਨ ਹੋਣ ਦੀ ਸੂਰਤ ਅੰਦਰ ਪਾਰਟਨਰਸ ਨੂੰ ਇਸ ਦੇ ਲਾਸਸ ਨੂੰ ਸਮਾਨ ਰੇਸ਼ੋ ਵਿੱਚ ਵੰਡਣਾ ਪੈਂਦਾ ਹੈ। ਅਰਥਪੂਰਨ ਏਜੰਸੀ ਯਾਨੀ ਇੰਪਲਾਈਡ ਏਜੰਸੀ। ਹਰ ਇੱਕ ਪਾਰਟਨਰ ਨੂੰ ਬਿਜ਼ਨਸ ਦਾ ਇੱਕ ਏਜੰਟ ਮੰਨਿਆ ਜਾਂਦਾ ਹੈ, ਨਹੀਂ ਤਾਂ ਜਦੋਂ ਤੱਕ ਸਮਝੌਤਾ ਨਾ ਹੋਵੇ ਸਾਰੇ ਪਾਰਟਨਰਸ ਬਿਜ਼ਨਸ ਦੀ ਮੈਨੇਜਮੈਂਟ ਵਿੱਚ ਹਿੱਸਾ ਲੈਣ ਦੇ ਯੋਗ ਹੁੰਦੇ ਹਨ। ਹਰ ਇੱਕ ਪਾਰਟਨਰ ਫਰਮ ਦੇ ਆਧਾਰ ਤੇ ਅਤੇ ਗੁੱਡ ਫੇਥ ਦੇ ਤਹਿਤ ਕੰਪਨੀ ਨੂੰ ਐਕਟ ਦੁਆਰਾ ਬਣ ਸਕਦਾ ਹੈ। ਪਾਰਟਨਰਸ ਇੱਕ ਦੂਜੇ ਨੂੰ ਫਰਮ ਦੀਆਂ ਐਕਟੀਵਿਟੀਜ਼ ਕਰਨ ਲਈ ਥਰਡ ਪਾਰਟੀਜ਼ ਨਾਲ ਬਣ ਸਕਦੇ ਹਨ। ਇਸ ਲਈ ਇਸ ਵਿੱਚ ਇੱਕ ਕਲੈਕਟਿਵ ਮੈਨੇਜਮੈਂਟ ਹੁੰਦੀ ਹੈ, ਭਾਵੇਂ ਕਿ ਬਿਜ਼ਨਸ ਦੀ ਮੈਨੇਜਮੈਂਟ ਵਿੱਚ ਸਾਰੇ ਪਾਰਟਨਰਸ ਦੀ ਪਾਰਟਿਸਿਪੇਸ਼ਨ ਜ਼ਰੂਰੀ ਨਹੀਂ ਹੈ। ਕੋਈ ਅਲੱਗ ਕਾਨੂੰਨੀ ਹੋਂਦ ਨਹੀਂ, ਯਾਨੀ no separate legal existence। ਇੱਕ ਪਾਰਟਨਰਸ਼ਿਪ ਫਰਮ ਦੀ ਕੋਈ ਵੀ ਆਪਣੀ ਕਾਨੂੰਨੀ ਹੋਂਦ ਨਹੀਂ ਹੁੰਦੀ। ਪਾਰਟਨਰਸ ਅਤੇ ਪਾਰਟਨਰਸ਼ਿਪ ਫਰਮ ਦੀ ਕੋਈ ਵੀ ਅਲੱਗ ਹੋਂਦ ਨਹੀਂ ਹੁੰਦੀ। ਫਰਮ ਅਤੇ ਪਾਰਟਨਰ ਇੱਕ ਸਮਾਨ ਹਨ। ਕੋਈ ਵੀ ਫਰਮ ਪਾਰਟਨਰਸ ਤੋਂ ਬਗੈਰ ਨਹੀਂ ਬਣ ਸਕਦੀ। ਪਾਰਟਨਰਸ ਦੇ ਅਧਿਕਾਰ ਅਤੇ ਦੇਣਦਾਰੀਆਂ ਫਰਮ ਦੇ ਅਧਿਕਾਰ ਅਤੇ ਦੇਣਦਾਰੀਆਂ ਹੁੰਦੀਆਂ ਹਨ। ਫਰਮ ਦੀ ਮੈਨੇਜਮੈਂਟ ਪਾਰਟਨਰਸ ਨੂੰ ਸੌਂਪੀ ਜਾਂਦੀ ਹੈ, ਜੋ ਇਸ ਦੇ ਮਾਲਕ ਵੀ ਹੁੰਦੇ ਹਨ। ਅਸੀਮਿਤ ਦੇਣਦਾਰੀ ਯਾਨੀ ਅਨਲਿਮਿਟਿਡ ਲਾਇਬਿਲਿਟੀ। ਪਾਰਟਨਰਸ ਦੀ ਲਾਇਬਿਲਿਟੀ ਅਨਲਿਮਿਟਿਡ ਹੁੰਦੀ ਹੈ। ਹਰ ਇੱਕ ਪਾਰਟਨਰ ਸਮੂਹਿਕ ਅਤੇ ਅਲੱਗ-ਅਲੱਗ ਤੌਰ ਤੇ ਪਾਰਟਨਰਸ਼ਿਪ ਫਰਮ ਦੇ ਕਰਤੱਵਾਂ ਲਈ ਦੇਣਦਾਰ ਹੁੰਦਾ ਹੈ। ਜੇਕਰ
ਬਿਜ਼ਨਸ ਦੇ ਅਸੈਟਸ ਕ੍ਰੈਡੀਟਰਸ ਦੀਆਂ ਦੇਣਦਾਰੀਆਂ ਨੂੰ ਪੂਰਾ ਕਰਨ ਲਈ ਕਾਫੀ ਨਾ ਹੋਣ ਤਾਂ ਪਾਰਟਨਰਸ ਦੀ ਪ੍ਰਾਈਵੇਟ ਪ੍ਰਾਪਰਟੀ ਨੂੰ ਉਹਨਾਂ ਨੂੰ ਪੂਰਾ ਕਰਨ ਲਈ ਵਰਤਿਆ ਜਾ ਸਕਦਾ ਹੈ। ਕ੍ਰੈਡੀਟਰਸ ਕਿਸੇ ਜਾਂ ਸਾਰੇ ਪਾਰਟਨਰਸ ਕੋਲੋਂ ਆਪਣੇ ਬਕਾਏ ਮੰਗ ਸਕਦੇ ਹਨ। ਜੇਕਰ ਇਹ ਦੇਣਦਾਰੀਆਂ ਇੱਕ ਪਾਰਟਨਰ ਨਾਲ ਪੂਰੀਆਂ ਹੁੰਦੀਆਂ ਹੋਣ ਤਾਂ ਉਹ ਹੋਰ ਪਾਰਟਨਰਸ ਕੋਲੋਂ ਦਰ ਅਨੁਸਾਰ ਯੋਗਦਾਨ ਪ੍ਰਾਪਤ ਕਰਨ ਦਾ ਹੱਕਦਾਰ ਹੁੰਦਾ ਹੈ। ਸ਼ੇਅਰਾਂ ਦੇ ਸਥਾਨਾਂਤਰਣ ਤੇ ਪਾਬੰਦੀ ਯਾਨੀ restriction on transfer of shares। ਸ਼ੇਅਰ ਦੇ ਤੀਜੇ ਵਿਅਕਤੀ ਨੂੰ ਬਿਨਾਂ ਸਾਰੇ ਪਾਰਟਨਰਸ ਕੋਲੋਂ ਪਹਿਲਾਂ ਇਜਾਜ਼ਤ ਲਏ ਟ੍ਰਾਂਸਫਰ ਤੇ ਪਾਬੰਦੀ ਹੈ। ਕੋਈ ਵੀ ਪਾਰਟਨਰ ਆਪਣੀ ਫਰਮ ਵਿੱਚ ਦਿਲਚਸਪੀ ਵਰਤਮਾਨ ਪਾਰਟਨਰ ਤੋਂ ਇਲਾਵਾ ਸਾਰੇ ਪਾਰਟਨਰਸ ਦੀ ਮਨਜ਼ੂਰੀ ਤੋਂ ਬਿਨਾਂ ਬਾਹਰ ਵਾਲੇ ਨੂੰ ਟ੍ਰਾਂਸਫਰ ਨਹੀਂ ਕਰ ਸਕਦਾ। ਉਹ ਸਾਰੇ ਪਾਰਟਨਰਸ ਦੀ ਇਕੱਠੀ ਇਜਾਜ਼ਤ ਨਾਲ ਹੀ ਅਜਿਹਾ ਕਰ ਸਕਦਾ ਹੈ। ਇਹ ਪ੍ਰਿੰਸੀਪਲ ਤੇ ਆਧਾਰਿਤ ਹੈ ਕਿ ਇੱਕ ਪਾਰਟਨਰ ਫਰਮ ਦਾ ਏਜੰਟ ਹੋਣ ਕਰਕੇ ਆਪਣੀ ਅਥਾਰਟੀ ਆਪਣੇ ਆਪ ਬਾਹਰ ਵਾਲੇ ਵਿਅਕਤੀ ਨੂੰ ਨਹੀਂ ਦੇ ਸਕਦਾ। ਟੈਕਸ ਯਾਨੀ ਟੈਕਸੇਸ਼ਨ। ਇੱਕ ਪਾਰਟਨਰਸ਼ਿਪ ਫਰਮ ਹਰ ਇੱਕ ਵਿਅਕਤੀ ਦੀ ਤਰ੍ਹਾਂ ਇਨਕਮ ਟੈਕਸ ਦੀ ਅਦਾਇਗੀ ਕਰਨ ਲਈ ਫਰਜ਼ ਦੇ ਅਧੀਨ ਹੈ। ਜੇਕਰ ਫਰਮ ਇਨਕਮ ਟੈਕਸ ਐਕਟ ਦੇ ਅੰਤਰਗਤ ਰਜਿਸਟਰਡ ਹੈ, ਇਨਕਮ ਟੈਕਸ ਸਾਰੇ ਪਾਰਟਨਰਸ ਵਿਚਕਾਰ ਵੰਡਿਆ ਜਾਂਦਾ ਹੈ ਅਤੇ ਹਰੇਕ ਪਾਰਟਨਰ ਨੂੰ ਅਲੱਗ ਤੌਰ ਤੇ ਅਸੈਸ ਕੀਤਾ ਜਾਂਦਾ ਹੈ। ਜੇਕਰ ਫਰਮ ਰਜਿਸਟਰਡ ਨਾ ਹੋਵੇ, ਇਸ ਨੂੰ ਇਨਕਮ ਟੈਕਸ ਦੀ ਅਦਾਇਗੀ ਵਿਅਕਤੀਗਤ ਪਾਰਟਨਰਸ ਦੀਆਂ ਇਨਕਮਸ ਤੋਂ ਅਲੱਗ ਕਰਨੀ ਪੈਂਦੀ ਹੈ। ਪੂੰਜੀ ਦਾ ਯੋਗਦਾਨ ਯਾਨੀ ਕੰਟਰੀਬਿਊਸ਼ਨ ਆਫ ਕੈਪੀਟਲ। ਫਰਮ ਦੀ ਪੂੰਜੀ ਪਾਰਟਨਰਸ ਦੁਆਰਾ ਯੋਗਦਾਨ ਦੁਆਰਾ ਬਣਦੀ ਹੈ। ਇਹ ਜ਼ਰੂਰੀ ਨਹੀਂ ਹੈ ਕਿ ਹਰੇਕ ਪਾਰਟਨਰ ਦਾ ਯੋਗਦਾਨ ਬਰਾਬਰ ਹੋਵੇ ਜਾਂ ਉਹਨਾਂ ਦੇ ਪ੍ਰੋਫਿਟ ਸ਼ੇਅਰਿੰਗ ਰੇਸ਼ੋ ਦੇ ਅਨੁਸਾਰ ਹੋਵੇ। ਇਸ ਪ੍ਰਕਾਰ ਕੈਪੀਟਲ ਅਤੇ ਪ੍ਰੋਫਿਟ ਨੂੰ ਵੰਡਣ ਵਿਚਕਾਰ ਕੋਈ ਵੀ ਸੰਬੰਧ ਨਹੀਂ ਹੈ। ਜੀਵਨ ਕਾਲ ਯਾਨੀ ਲਾਈਫ ਸਪੈਨ। ਫਰਮ ਦਾ ਜੀਵਨ ਕਾਲ ਪਾਰਟਨਰਸ ਦੀਆਂ ਇੱਛਾਵਾਂ ਤੇ ਨਿਰਭਰ ਕਰਦਾ ਹੈ। ਇਸ ਦੀ ਹੋਂਦ ਰਹਿੰਦੀ ਹੈ ਜਦੋਂ ਤੱਕ ਪਾਰਟਨਰ ਚਾਹੁਣ। ਪਾਰਟਨਰਸ਼ਿਪ ਦੀ ਹੋਂਦ ਮੌਤ ਜਾਂ ਇੱਕ ਪਾਰਟਨਰ ਦੇ ਦਿਵਾਲੀਆ ਹੋਣ ਤੇ ਖਤਮ ਹੁੰਦੀ ਹੈ, ਪਰੰਤੂ ਪਾਰਟਨਰਸ਼ਿਪ ਫਰਮ ਦੀ ਹੋਂਦ ਰਹਿ ਸਕਦੀ ਹੈ ਜੇਕਰ ਬਾਕੀ ਪਾਰਟਨਰ ਬਾਹਰ ਹੋਣ ਵਾਲੇ ਪਾਰਟਨਰ ਦੇ ਕਲੇਮ ਤੋਂ ਸੰਤੁਸ਼ਟ ਹੋਣ ਤੋਂ ਬਾਅਦ ਬਿਜ਼ਨਸ ਨੂੰ ਚਲਾਉਣ ਲਈ ਚਾਹਵਾਨ ਹੋਣ। ਇਸ ਨੂੰ ਪਾਰਟਨਰਸ਼ਿਪ ਦਾ ਡਿਸੋਲੂਸ਼ਨ ਕਿਹਾ ਜਾਂਦਾ ਹੈ, ਪਰੰਤੂ ਪਾਰਟਨਰਸ਼ਿਪ ਫਰਮ ਦਾ ਨਹੀਂ। ਹੁਣ ਅਸੀਂ ਪਾਰਟਨਰਸ਼ਿਪ ਐਗਰੀਮੈਂਟ ਜਾਂ ਪਾਰਟਨਰਸ਼ਿਪ ਡੀਡ ਅਤੇ ਇਸ ਦੀ ਇੰਪੋਰਟੈਂਸ ਬਾਰੇ ਪੜਾਂਗੇ। ਇੱਕ ਪਾਰਟਨਰਸ਼ਿਪ ਫਰਮ ਬਣਾਉਣ ਲਈ ਪਾਰਟਨਰਸ ਵਿਚਕਾਰ ਐਗਰੀਮੈਂਟ ਦਾ ਹੋਣਾ ਜ਼ਰੂਰੀ ਹੈ। ਭਾਵੇਂ ਕਿ ਪਾਰਟਨਰਸ ਦੇ ਰਾਈਟਸ ਅਤੇ ਡਿਊਟੀਜ਼ ਦੇ ਸੰਬੰਧਿਤ ਪ੍ਰੋਵੀਜ਼ਨਸ ਨੂੰ ਪਾਰਟਨਰਸ਼ਿਪ ਐਕਟ ਵਿੱਚ ਪਰਿਭਾਸ਼ਿਤ ਕੀਤਾ ਗਿਆ ਹੈ, ਪਰੰਤੂ ਅਜਿਹੇ ਪ੍ਰੋਵੀਜ਼ਨਸ ਕੇਵਲ ਉਦੋਂ ਲਾਗੂ ਹੁੰਦੇ ਹਨ ਜਦੋਂ ਪਾਰਟਨਰਸ ਵਿਚਕਾਰ ਇੱਕ ਐਗਰੀਮੈਂਟ ਦੀ ਗੈਰ ਮੌਜੂਦਗੀ ਹੋਵੇ। ਇਸ ਪ੍ਰਕਾਰ ਮਿਊਚੁਅਲ ਰਾਈਟਸ, ਡਿਊਟੀਜ਼ ਅਤੇ ਬਿਜ਼ਨਸ ਦੇ ਚਲਾਉਣ ਲਈ ਪਾਰਟਨਰਸ ਦੀਆਂ ਦੇਣਦਾਰੀਆਂ ਨੂੰ ਲਾਗੂ ਕਰਨ ਲਈ ਇੱਕ ਪਾਰਟਨਰਸ਼ਿਪ ਐਗਰੀਮੈਂਟ ਦਾ ਹੋਣਾ ਲਾਜ਼ਮੀ ਹੈ। ਇਹ ਐਗਰੀਮੈਂਟ ਲਿਖਤੀ ਜਾਂ ਜ਼ੁਬਾਨੀ ਹੋ ਸਕਦਾ ਹੈ। ਦੇਸ਼ਾਂ ਜਿਵੇਂ ਫਰਾਂਸ ਅਤੇ ਇਟਲੀ ਵਿੱਚ ਪਾਰਟਨਰਸ਼ਿਪ ਫਰਮ ਨੂੰ ਬਣਾਉਣ ਲਈ ਲਿਖਤ ਪਾਰਟਨਰਸ਼ਿਪ ਐਗਰੀਮੈਂਟ ਜ਼ਰੂਰੀ ਹੈ। ਦੇਸ਼ਾਂ ਜਿਵੇਂ ਭਾਰਤ,
USA ਅਤੇ ਇੰਗਲੈਂਡ ਵਿੱਚ ਜ਼ੁਬਾਨੀ ਪਾਰਟਨਰਸ਼ਿਪ ਐਗਰੀਮੈਂਟ ਉਨਾ ਹੀ ਚੰਗਾ ਹੈ ਜਿੰਨਾ ਕਿ ਲਿਖਤ। ਇਹ ਹਦਾਇਤ ਦੇਣਯੋਗ ਹੈ ਕਿ ਪਾਰਟਨਰਜ਼ ਵਿਚਕਾਰ ਭਵਿੱਖ ਵਿੱਚ ਕਿਸੇ ਕਿਸਮ ਦੀ ਨਾਸਮਝੀ ਅਤੇ ਦਰਾਰ ਦੀ ਸੰਭਾਵਨਾ ਤੋਂ ਬਚਣ ਲਈ ਇੱਕ ਰਿਟਨ ਐਗਰੀਮੈਂਟ ਹੋਏ। ਐਗਰੀਮੈਂਟ ਦੀਆਂ ਸਾਰੀਆਂ ਟਰਮਸ ਅਤੇ ਕੰਡੀਸ਼ਨਸ ਸਾਰੇ ਪਾਰਟਨਰਜ਼ ਦੀ ਇਜਾਜ਼ਤ ਨਾਲ ਬਲੈਕ ਐਂਡ ਵਾਈਟ ਵਿੱਚ ਲਿਖੀਆਂ ਹੋਣੀਆਂ ਜ਼ਰੂਰੀ ਹਨ। ਸਾਰੇ ਪਾਰਟਨਰਜ਼ ਦੁਆਰਾ ਇਸ ਰਿਟਨ ਐਗਰੀਮੈਂਟ ਨੂੰ ਪਾਰਟਨਰਸ਼ਿਪ ਡੀਡ ਜਾਂ ਪਾਰਟਨਰਸ਼ਿਪ ਸਮਝੌਤਾ ਕਿਹਾ ਜਾਂਦਾ ਹੈ। ਇਹ ਸਟੈਂਪ ਐਕਟ ਦੇ ਅਨੁਸਾਰ ਸਟੈਂਪ ਹੋਣਾ ਚਾਹੀਦਾ ਹੈ। ਪਾਰਟਨਰਸ਼ਿਪ ਡੀਡ ਸਾਰੇ ਪਾਰਟਨਰਜ਼ ਦੁਆਰਾ ਸਾਈਨ ਹੋਣੇ ਜ਼ਰੂਰੀ ਹਨ। ਪਾਰਟਨਰਜ਼ ਵਿਚਕਾਰ ਕਿਸੇ ਵੀ ਝਗੜੇ ਦੀ ਸੂਰਤ ਅੰਦਰ ਡੀਡ ਇੱਕ ਗਾਈਡ ਦੇ ਤੌਰ ਤੇ ਕੰਮ ਕਰਦੀ ਹੈ। ਡੀਡ ਦਾ ਮੁੱਖ ਮੰਤਵ ਪਾਰਟਨਰਜ਼ ਵਿਚਕਾਰ ਉਚਿਤ ਸਮਝ ਪੈਦਾ ਕਰਨਾ ਅਤੇ ਫਰਮ ਦੇ ਕੰਮਕਾਜ ਨੂੰ ਸਹੀ ਕਰਨਾ ਹੁੰਦਾ ਹੈ। ਇਸ ਪ੍ਰਕਾਰ ਪਾਰਟਨਰਸ਼ਿਪ ਡੀਡ ਪਾਰਟਨਰਸ਼ਿਪ ਦੀਆਂ ਟਰਮਸ ਅਤੇ ਕੰਡੀਸ਼ਨਸ, ਰਾਈਟਸ ਅਤੇ ਪਾਰਟਨਰਜ਼ ਦੀਆਂ ਡਿਊਟੀਜ਼ ਅਤੇ ਓਬਲੀਗੇਸ਼ਨਸ ਨੂੰ ਤਿਆਰ ਕਰਦੀ ਹੈ। ਡੀਡ ਦੇ ਕੰਟੈਂਟਸ ਫਰਮ ਤੋਂ ਫਰਮ ਵੈਰੀ ਕਰਦਾ ਹੈ, ਪਰੰਤੂ ਬਿਜ਼ਨਸ ਦੀ ਕਾਰਜਸ਼ੈਲੀ ਨੂੰ ਉਚਿਤ ਬਣਾਉਣ ਲਈ ਕੁਝ ਕਲੌਜ਼ਸ ਸ਼ਾਮਿਲ ਕਰਨਾ ਜ਼ਰੂਰੀ ਹੈ। ਆਓ ਹੁਣ ਅਸੀਂ ਪਾਰਟਨਰਸ਼ਿਪ ਡੀਡ ਦੀਆਂ ਧਾਰਾਵਾਂ ਬਾਰੇ ਚਰਚਾ ਕਰਦੇ ਹਾਂ। ਫਰਮ ਦਾ ਨਾਮ, ਪਾਰਟਨਰਜ਼ ਦੇ ਨਾਮ ਅਤੇ ਪਤੇ, ਬਿਜ਼ਨਸ ਦੀ ਨੇਚਰ, ਪੂੰਜੀ ਯੋਗਦਾਨ ਯਾਨੀ ਕੈਪੀਟਲ ਕੰਟਰੀਬਿਊਸ਼ਨ, ਲਾਭ ਵੰਡ ਅਨੁਪਾਤ ਯਾਨੀ ਪ੍ਰੋਫਿਟ ਸ਼ੇਅਰਿੰਗ ਰੇਸ਼ੋ, ਬਿਜ਼ਨਸ ਦੀ ਮੈਨੇਜਮੈਂਟ ਯਾਨੀ ਮੈਨੇਜਮੈਂਟ ਆਫ ਦ ਬਿਜ਼ਨਸ, ਪਾਰਟਨਰਜ਼ ਦੁਆਰਾ ਨਿਕਾਸੀ ਯਾਨੀ ਵਿਡਰੋਵਲਸ ਬਾय ਪਾਰਟਨਰਜ਼, ਪੂੰਜੀਆਂ ਅਤੇ ਨਿਕਾਸੀਆਂ ਤੇ ਵਿਆਜ ਯਾਨੀ ਇੰਟਰਸਟ ਔਨ ਕੈਪੀਟਲ ਐਂਡ ਡਰਾਇੰਗਸ। ਪਾਰਟਨਰਜ਼ ਨੂੰ ਕਮਿਸ਼ਨ ਜਾਂ ਤਨਖਾਹ ਯਾਨੀ ਸੈਲਰੀ ਔਰ ਕਮਿਸ਼ਨ ਟੂ ਪਾਰਟਨਰਜ਼, ਖਾਤਿਆਂ ਦੀ ਦੇਖਰੇਖ ਯਾਨੀ ਮੇਨਟੇਨੈਂਸ ਆਫ ਅਕਾਊਂਟਸ, ਬੈਂਕ ਖਾਤਿਆਂ ਦੀ ਦੇਖਰੇਖ ਮੇਨਟੇਨਿੰਗ ਬੈਂਕ ਅਕਾਊਂਟਸ, ਪਾਰਟਨਰਜ਼ ਦੇ ਦਾਖਲੇ ਰਿਟਾਇਰਮੈਂਟ ਲਈ ਪ੍ਰਾਵਧਾਨ, ਗੁੱਡਵਿਲ ਦਾ ਮੁਲਾਂਕਣ ਯਾਨੀ ਵੈਲਿਊਏਸ਼ਨ ਆਫ ਗੁੱਡਵਿਲ, ਆਰਬਿਟ੍ਰੇਸ਼ਨ ਲਈ ਪ੍ਰੋਵੀਜ਼ਨ, ਰਿਟਾਇਰਮੈਂਟ ਜਾਂ ਮੌਤ ਤੇ ਅਦਾਇਗੀ ਲਈ ਵਿਵਸਥਾ, ਪਾਰਟਨਰਸ਼ਿਪ ਦੀ ਡਿਊਰੇਸ਼ਨ, ਪਾਰਟਨਰਸ਼ਿਪ ਨੂੰ ਭੰਗ ਕਰਨਾ, ਭੰਗ ਹੋਣ ਦੀ ਸੂਰਤ ਅੰਦਰ ਵਿਵਸਥਾ। ਫਰਮ ਦਾ ਨਾਮ। ਫਰਮ ਦਾ ਨਾਮ ਇਸ ਦੀ ਪਹਿਚਾਣ ਦੇਣ ਲਈ ਜ਼ਰੂਰੀ ਹੈ। ਇਸ ਨੂੰ ਇਕਰਾਰਨਾਮੇ ਵਿੱਚ ਦਰਸਾਉਣਾ ਲਾਜ਼ਮੀ ਹੈ। ਪਾਰਟਨਰਜ਼ ਦੇ ਨਾਮ ਅਤੇ ਪਤੇ। ਇਕਰਾਰਨਾਮੇ ਦੇ ਅੰਦਰ ਪਾਰਟਨਰਜ਼ ਦੇ ਨਾਮ ਅਤੇ ਪਤੇ ਹੋਣੇ ਜ਼ਰੂਰੀ ਹਨ। ਇਹ ਜ਼ਰੂਰੀ ਹੈ ਕਿ ਪਾਰਟਨਰਜ਼ ਦੀ ਪਹਿਚਾਣ ਅਤੇ ਉਹਨਾਂ ਨਾਲ ਪੱਤਰ ਵਿਵਹਾਰ ਦੇ ਮੰਤਵ ਲਈ ਪਤੇ ਹੋਣ। ਬਿਜ਼ਨਸ ਦੀ ਨੇਚਰ। ਕੰਮ ਦਾ ਰੂਪ ਜਿਸ ਨੂੰ ਪਾਰਟਨਰਸ਼ਿਪ ਚਲਾਏਗੀ ਇਕਰਾਰਨਾਮੇ ਵਿੱਚ ਸ਼ਾਮਲ ਹੋਣੇ ਜ਼ਰੂਰੀ ਹਨ। ਇਹ ਬਿਜ਼ਨਸ ਦੇ ਕੰਮਾਂ ਦੇ ਖੇਤਰਾਂ ਨੂੰ ਸੀਮਤ ਕਰਦਾ ਹੈ।
ਜਿਸ ਤੋਂ ਬਾਹਰ ਪਾਰਟਨਰ ਇਸ ਧਾਰਾ ਨੂੰ ਠੀਕ ਕੀਤੇ ਬਿਨਾ ਨਹੀਂ ਜਾ ਸਕਦੇ। ਪੂੰਜੀ ਯੋਗਦਾਨ ਕੈਪੀਟਲ ਕੰਟਰੀਬਿਊਸ਼ਨ, ਪੂੰਜੀ ਦੀ ਰਾਸ਼ੀ ਜਿਸ ਦਾ ਹਰੇਕ ਪਾਰਟਨਰ ਯੋਗਦਾਨ ਕਰੇਗਾ ਇਕਰਾਰਨਾਮੇ ਵਿੱਚ ਦਰਸਾਉਣਾ ਜ਼ਰੂਰੀ ਹੈ। ਇਸ ਧਾਰਾ ਦੀ ਗੈਰ ਹਾਜ਼ਰੀ ਅੰਦਰ ਕਾਨੂੰਨ ਦਰਸਾਉਂਦਾ ਹੈ ਕਿ ਸਾਰੇ ਪਾਰਟਨਰਸ ਨੂੰ ਬਰਾਬਰ ਪੂੰਜੀ ਦਾ ਯੋਗਦਾਨ ਕਰਨਾ ਚਾਹੀਦਾ ਹੈ। ਪਾਰਟਨਰ ਕਿਸੇ ਵੀ ਅਨੁਪਾਤ ਵਿੱਚ ਪੂੰਜੀਆਂ ਨੂੰ ਸਥਿਰ ਕਰਨ ਲਈ ਆਜ਼ਾਦ ਹੁੰਦੇ ਹਨ। ਲਾਭ ਵੰਡ ਅਨੁਪਾਤ ਪ੍ਰੋਫਿਟ ਸ਼ੇਅਰਿੰਗ ਰੇਸ਼ੋ, ਪ੍ਰੋਫਿਟਸ ਅਤੇ ਲਾਸਸ ਨੂੰ ਵੰਡਣ ਦੀ ਦਰ ਨੂੰ ਇਕਰਾਰਨਾਮੇ ਵਿੱਚ ਦਰਸਾਇਆ ਹੁੰਦਾ ਹੈ। ਜੇਕਰ ਇਕਰਾਰਨਾਮੇ ਵਿੱਚ ਇਹ ਅਨੁਪਾਤ ਨਾ ਹੋਵੇ ਤਾਂ ਪਾਰਟਨਰਸ ਵਿਚਕਾਰ ਸਮਾਨ ਪ੍ਰੋਫਿਟ ਸ਼ੇਅਰਿੰਗ ਰੇਸ਼ੋ ਨੂੰ ਲਿਆ ਜਾ ਸਕਦਾ ਹੈ। ਬਿਜ਼ਨਸ ਦੀ ਮੈਨੇਜਮੈਂਟ ਆਫ ਦਾ ਬਿਜ਼ਨਸ, ਸਾਰੇ ਪਾਰਟਨਰਸ ਦਾ ਬਿਜ਼ਨਸ ਦੇ ਪ੍ਰਬੰਧ ਵਿੱਚ ਭਾਗ ਲੈਣਾ ਜ਼ਰੂਰੀ ਹੈ। ਬਿਜ਼ਨਸ ਦੇ ਕੰਮ ਨੂੰ ਸਹੀ ਤਰੀਕੇ ਨਾਲ ਚਲਾਉਣ ਲਈ ਵੱਖ-ਵੱਖ ਪਾਰਟਨਰਸ ਦੁਆਰਾ ਕੀਤੇ ਜਾਣ ਵਾਲੇ ਕੰਮ ਨੂੰ ਇਕਰਾਰਨਾਮੇ ਵਿੱਚ ਸਪਸ਼ਟ ਦਰਸਾਉਣਾ ਚਾਹੀਦਾ ਹੈ। ਕੰਮ ਦੀ ਇੱਕ ਸਪਸ਼ਟ ਵੰਡ ਪਾਰਟਨਰਸ ਵਿਚਕਾਰ ਡੁਪਲੀਕੇਸ਼ਨ ਅਤੇ ਕਨਫਿਊਜ਼ਨ ਨੂੰ ਖਤਮ ਕਰਦੀ ਹੈ। ਪਾਰਟਨਰਸ ਦੁਆਰਾ ਨਿਕਾਸੀ withdrawals by partners, ਪਾਰਟਨਰਸ ਵਿਚਕਾਰ ਉਹਨਾਂ ਦੁਆਰਾ ਕੀਤੀ ਜਾਣ ਵਾਲੀ ਨਿਕਾਸੀ ਲਈ ਸਪਸ਼ਟ ਸਮਝ ਹੋਣੀ ਚਾਹੀਦੀ ਹੈ। ਆਮ ਤੌਰ ਤੇ ਪਾਰਟਨਰ ਗੁੱਡਸ ਅਤੇ ਕੈਸ਼ ਬਿਜ਼ਨਸ ਵਿੱਚੋਂ ਨਿਕਾਲਦੇ ਹਨ। ਗਲਤ ਸਮਝ ਤੋਂ ਬਚਣ ਲਈ ਕੁਝ ਸੀਮਾਵਾਂ ਨੂੰ ਤੈਅ ਕਰਨਾ ਜ਼ਰੂਰੀ ਹੈ, ਜਿਸ ਦੇ ਤਹਿਤ ਪਾਰਟਨਰਸ ਨੂੰ ਨਿਕਾਸੀਆਂ ਦੀ ਇਜਾਜ਼ਤ ਹੁੰਦੀ ਹੈ। ਪੂੰਜੀਆਂ ਅਤੇ ਨਿਕਾਸੀਆਂ ਤੇ ਵਿਆਜ ਇੰਟਰਸਟ ਔਨ ਕੈਪੀਟਲਸ ਐਂਡ ਡਰਾਇੰਗਸ, ਐਗਰੀਮੈਂਟ ਦੀ ਗੈਰ ਮੌਜੂਦਗੀ ਅੰਦਰ ਪਾਰਟਨਰਸ ਦੁਆਰਾ ਪੂੰਜੀਆਂ ਤੇ ਵਿਆਜ ਅਤੇ ਉਹਨਾਂ ਦੁਆਰਾ ਨਿਕਾਸੀਆਂ ਤੇ ਵਿਆਜ ਨਹੀਂ ਲਿਆ ਜਾਂਦਾ। ਪਾਰਟਨਰਸ ਦੁਆਰਾ ਯੋਗਦਾਨ ਦੀ ਪੂੰਜੀ ਹਮੇਸ਼ਾ ਪ੍ਰੋਫਿਟ ਸ਼ੇਅਰਿੰਗ ਰੇਸ਼ੋ ਵਿੱਚ ਨਹੀਂ ਹੋ ਸਕਦੀ। ਪਾਰਟਨਰ ਪੂੰਜੀਆਂ ਤੇ ਵਿਆਜ ਲਈ ਸਹਿਮਤ ਹੋ ਸਕਦੇ ਹਨ। ਇਹ ਨਿਕਾਸੀਆਂ ਤੇ ਵੀ ਲਗਾਇਆ ਜਾ ਸਕਦਾ ਹੈ। ਇਹ ਦਰਾਂ ਪਾਰਟਨਰਸ਼ਿਪ ਇਕਰਾਰਨਾਮਿਆਂ ਵਿੱਚ ਉਚਿਤ ਤੌਰ ਤੇ ਦਰਸਾਈਆਂ ਹੋਣੀਆਂ ਚਾਹੀਦੀਆਂ ਹਨ। ਪਾਰਟਨਰਸ ਨੂੰ ਕਮਿਸ਼ਨ ਜਾਂ ਤਨਖਾਹ ਸੈਲਰੀ ਔਰ ਕਮਿਸ਼ਨ ਟੂ ਪਾਰਟਨਰਸ, ਕਾਨੂੰਨ ਦੇ ਅਨੁਸਾਰ ਪਾਰਟਨਰਸ ਨੂੰ ਸੈਲਰੀ ਜਾਂ ਕਮਿਸ਼ਨ ਦੀ ਇਜਾਜ਼ਤ ਨਹੀਂ ਹੈ। ਉਹਨਾਂ ਪਾਰਟਨਰਸ ਨੂੰ ਮੁਆਵਜ਼ਾ ਦੇਣ ਲਈ ਜੋ ਬਿਜ਼ਨਸ ਲਈ ਜ਼ਿਆਦਾ ਸਮਾਂ ਦਿੰਦੇ ਹਨ ਨੂੰ ਸੈਲਰੀ ਜਾਂ ਕਮਿਸ਼ਨ ਦਿੱਤਾ ਜਾ ਸਕਦਾ ਹੈ। ਖਾਤਿਆਂ ਦੀ ਦੇਖਰੇਖ ਮੇਨਟੇਨੈਂਸ ਆਫ ਅਕਾਊਂਟਸ, ਅਕਾਊਂਟਸ ਦੀ ਮੇਨਟੇਨੈਂਸ ਅਤੇ ਉਹਨਾਂ ਨੂੰ ਆਡਿਟ ਕਰਨ ਦੀ ਵਿਧੀ ਡੀਡ ਵਿੱਚ ਦਰਸਾਈ ਹੋਣੀ ਚਾਹੀਦੀ ਹੈ। ਕੁਝ ਪਾਰਟਨਰਸ ਨੂੰ ਅਕਾਊਂਟਸ ਸੰਭਾਲਣ ਲਈ ਜ਼ਿੰਮੇਵਾਰੀਆਂ ਦਿੱਤੀਆਂ ਹੁੰਦੀਆਂ ਹਨ। ਅਕਾਊਂਟਸ ਬਾਰੇ ਸਪਸ਼ਟ ਸਮਝ ਪਾਰਟਨਰਸ ਵਿਚਕਾਰ ਗਲਤ ਸੋਚ ਤੋਂ ਬਚਾਉਂਦੀ ਹੈ। ਬੈਂਕ ਖਾਤਿਆਂ ਦੀ ਦੇਖਰੇਖ ਮੇਨਟੇਨਿੰਗ ਬੈਂਕ ਅਕਾਊਂਟਸ, ਡੀਡ ਵਿੱਚ ਬੈਂਕ ਅਕਾਊਂਟਸ ਦੇ ਨਾਮ ਹੋਣੇ ਚਾਹੀਦੇ ਹਨ ਜਿੱਥੇ ਫਰਮ ਦੇ ਅਕਾਊਂਟਸ ਦੀ ਦੇਖਰੇਖ ਹੋ ਸਕਦੀ ਹੈ। ਪਾਰਟਨਰਸ ਦੇ ਨਾਮ ਬੈਂਕ ਅਕਾਊਂਟਸ ਦੇ ਨਾਮ ਵੀ ਡੀਡ ਵਿੱਚ ਦਰਸਾਏ ਹੋਣੇ ਚਾਹੀਦੇ ਹਨ। ਅਕਾਊਂਟਸ ਖੋਲ੍ਹਣ ਲਈ ਅਤੇ ਵਿਅਕਤੀਆਂ ਨੂੰ ਜਾਣਨ ਲਈ ਜੋ ਚੈੱਕ ਜਾਰੀ ਕਰਨਗੇ ਲਈ ਬੈਂਕ ਡੀਡ ਦੀ ਕਾਪੀ ਦੀ ਮੰਗ ਕਰਦਾ ਹੈ। ਪਾਰਟਨਰਸ ਦੇ ਦਾਖਲੇ ਰਿਟਾਇਰਮੈਂਟ ਲਈ ਪ੍ਰਾਵਧਾਨ, ਡੀਡ ਵਿੱਚ ਪਾਰਟਨਰਸ ਦੇ ਦਾਖਲੇ ਅਤੇ ਰਿਟਾਇਰਮੈਂਟ ਦੇ ਅਧਿਕਾਰ ਹੋਣੇ ਚਾਹੀਦੇ ਹਨ। ਇਸ ਕਲੌਜ਼ ਵਿੱਚ ਇੱਕ ਪਾਰਟਨਰ ਦੀ ਰਿਟਾਇਰਮੈਂਟ ਲਈ ਦਿਸ਼ਾ ਨਿਰਦੇਸ਼ ਸ਼ਾਮਿਲ ਹੋਣੇ ਚਾਹੀਦੇ ਹਨ। ਗੁੱਡਵਿਲ ਦਾ ਮੁਲਾਂਕਣ ਵੈਲਿਊਏਸ਼ਨ ਆਫ ਗੁੱਡਵਿਲ, ਗੁੱਡਵਿਲ ਦਾ ਵੈਲਿਊਏਸ਼ਨ ਦਾਖਲੇ, ਰਿਟਾਇਰਮੈਂਟ, ਕਿਸੇ ਇੱਕ ਪਾਰਟਨਰ ਦੀ ਮੌਤ,
ਜਾਂ ਜਦੋਂ ਪ੍ਰੋਫਿਟ ਸ਼ੇਅਰਿੰਗ ਰੇਸ਼ੋ ਬਦਲਣ ਵੇਲੇ ਕੀਤਾ ਜਾਂਦਾ ਹੈ। ਗੁੱਡਵਿਲ ਦੀ ਕੀਮਤ ਪਾਉਣ ਵੇਲੇ ਝਗੜਾ ਪੈਦਾ ਹੋ ਸਕਦਾ ਹੈ ਜੇਕਰ ਇਹ ਪਹਿਲਾਂ ਹੀ ਨਿਸ਼ਚਿਤ ਨਾ ਹੋਵੇ। ਆਰਬਿਟ੍ਰੇਸ਼ਨ ਲਈ ਪ੍ਰੋਵੀਜ਼ਨ। ਇਹ ਕਲੌਜ਼ ਪਾਰਟਨਰਸ ਵਿੱਚ ਝਗੜਿਆਂ ਨੂੰ ਨਿਪਟਾਉਣ ਲਈ ਬਹੁਤ ਮਹੱਤਵਪੂਰਨ ਹੈ। ਡੀਡ ਅੰਦਰ ਝਗੜਿਆਂ ਨੂੰ ਖਤਮ ਕਰਨ ਲਈ ਅਪਣਾਏ ਜਾਣ ਵਾਲੇ ਤਰੀਕੇ ਸ਼ਾਮਿਲ ਹੁੰਦੇ ਹਨ। ਜੇਕਰ ਕੋਈ ਹੋਵੇ, ਇਹ ਝਗੜਿਆਂ ਨੂੰ ਮੇਲ ਮਿਲਾਪ ਨਾਲ ਨਿਪਟਾਉਣ ਲਈ ਮਦਦ ਕਰਦਾ ਹੈ। ਰਿਟਾਇਰਮੈਂਟ ਜਾਂ ਮੌਤ ਤੇ ਅਦਾਇਗੀ ਲਈ ਵਿਵਸਥਾ। ਰਿਟਾਇਰਮੈਂਟ ਜਾਂ ਇੱਕ ਪਾਰਟਨਰ ਦੀ ਮੌਤ ਸਮੇਂ ਕੀਤੀਆਂ ਜਾਣ ਵਾਲੀਆਂ ਅਦਾਇਗੀਆਂ ਲਈ ਅਪਣਾਈ ਜਾਣ ਵਾਲੀ ਵਿਧੀ ਨੂੰ ਡੀਡ ਵਿੱਚ ਦਰਸਾਇਆ ਜਾਣਾ ਚਾਹੀਦਾ ਹੈ। ਕਿਹੜੀ ਅਦਾਇਗੀ ਕੀਤੀ ਜਾਏਗੀ ਅਤੇ ਇਹ ਅਜਿਹੇ ਹੋਣ ਵਾਲੇ ਅਚਨਚੇਤ ਖਰਚੇ ਪਹਿਲਾਂ ਹੀ ਨਿਸ਼ਚਿਤ ਹੋਣੇ ਚਾਹੀਦੇ ਹਨ ਤਾਂ ਕਿ ਬਾਅਦ ਵਿੱਚ ਕੋਈ ਵੀ ਵਿਵਾਦ ਨਾ ਹੋਵੇ। ਪਾਰਟਨਰਸ਼ਿਪ ਦੀ ਡਿਊਰੇਸ਼ਨ। ਪਾਰਟਨਰਸ਼ਿਪ ਇੱਛਾ ਅਨੁਸਾਰ ਜਾਂ ਇੱਕ ਸਥਿਰ ਸਮੇਂ ਲਈ ਹੋ ਸਕਦੀ ਹੈ। ਇੱਕ ਧਾਰਾ ਵਿੱਚ ਬਿਜ਼ਨਸ ਦੀ ਡਿਊਰੇਸ਼ਨ ਬਾਅਦ ਵਿੱਚ ਪੈਦਾ ਹੋਣ ਵਾਲੇ ਵਿਵਾਦ ਤੋਂ ਬਚਾ ਸਕਦੀ ਹੈ। ਪਾਰਟਨਰਸ਼ਿਪ ਨੂੰ ਭੰਗ ਕਰਨਾ। ਸਥਿਤੀਆਂ ਜਿਨ੍ਹਾਂ ਅੰਦਰ ਇੱਕ ਪਾਰਟਨਰਸ਼ਿਪ ਨੂੰ ਭੰਗ ਕੀਤਾ ਜਾ ਸਕਦਾ ਹੈ, ਡੀਡ ਵਿੱਚ ਦਰਜ ਹੋਣੀਆਂ ਚਾਹੀਦੀਆਂ ਹਨ। ਕੁਝ ਪਾਰਟਨਰਸ ਦੀਆਂ ਕਾਰਵਾਈਆਂ ਜਾਂ ਆਕਸਮਿਕ ਘਟਨਾਵਾਂ ਯਾਨੀ ਕੰਟਿੰਜੈਂਸੀਜ਼ ਜਿਨ੍ਹਾਂ ਤਹਿਤ ਪਾਰਟਨਰਸ਼ਿਪ ਭੰਗ ਕੀਤੀ ਜਾ ਸਕਦੀ ਹੈ, ਡੀਡ ਵਿੱਚ ਦਿੱਤੀਆਂ ਹੋਣੀਆਂ ਚਾਹੀਦੀਆਂ ਹਨ। ਭੰਗ ਹੋਣ ਦੀ ਸੂਰਤ ਅੰਦਰ ਵਿਵਸਥਾ। ਇਹ ਕਲੌਜ਼ ਬਿਜ਼ਨਸ ਦੇ ਭੰਗ ਹੋਣ ਤੇ ਅਪਣਾਈ ਜਾਣ ਵਾਲੀ ਵਿਵਸਥਾ ਦੀ ਵਿਧੀ ਨੂੰ ਦਰਸਾਉਂਦਾ ਹੈ। ਇਹ ਖਾਤਿਆਂ ਨੂੰ ਮੇਲ ਮਿਲਾਪ ਨਾਲ ਸਹੀ ਕਰਨ ਅਤੇ ਵਿਵਾਦਾਂ ਤੋਂ ਬਚਾਉਂਦਾ ਹੈ। ਇਸ ਸੰਪੂਰਨ ਅਤੇ ਧਾਰਾਵਾਂ ਬਾਰੇ ਅੰਤਿਮ ਸੂਚੀ ਨਹੀਂ ਹੈ ਜੋ ਕਿ ਪਾਰਟਨਰਸ਼ਿਪ ਡੀਡ ਵਿੱਚ ਸ਼ਾਮਿਲ ਕੀਤੀ ਜਾ ਸਕਦੀ ਹੈ। ਪਾਰਟਨਰਸ ਦੁਆਰਾ ਆਪਸੀ ਸਹਿਮਤੀ ਨਾਲ ਕੋਈ ਵੀ ਧਾਰਾ ਪਾਰਟਨਰਸ਼ਿਪ ਡੀਡ ਦਾ ਹਿੱਸਾ ਬਣ ਸਕਦੀ ਹੈ। ਆਓ ਅਸੀਂ ਦੇਖਦੇ ਹਾਂ, ਜੇਕਰ ਕਿਸੇ ਮੁੱਦਿਆਂ ਤੇ ਪਾਰਟਨਰਸ਼ਿਪ ਡੀਡ ਚੁੱਪ ਹੋਵੇ ਤਾਂ ਪਾਰਟਨਰਸ਼ਿਪ ਐਕਟ ਦੀਆਂ ਧਾਰਾਵਾਂ ਨੂੰ ਕਿਵੇਂ ਲਾਗੂ ਕਰਨਾ ਹੈ ਅਤੇ ਉਹਨਾਂ ਨੂੰ ਅਕਾਊਂਟਸ ਵਿੱਚ ਕਿਵੇਂ ਵਰਤਣਾ ਹੈ। ਲਾਭ ਵੰਡ, ਪ੍ਰੋਫਿਟ ਸ਼ੇਅਰਿੰਗ। ਪਾਰਟਨਰ ਉਹਨਾਂ ਦੁਆਰਾ ਬਣਾਏ ਗਏ ਯੋਗਦਾਨ ਦੇ ਬਾਵਜੂਦ ਫਰਮ ਨੂੰ ਹੋਣ ਵਾਲੇ ਲਾਭ ਅਤੇ ਹਾਨੀਆਂ ਨੂੰ ਬਰਾਬਰ ਵਿੱਚ ਵੰਡਣਗੇ। ਕੈਪੀਟਲ ਤੇ ਵਿਆਜ। ਪਾਰਟਨਰਸ ਦੁਆਰਾ ਪਾਏ ਗਏ ਕੈਪੀਟਲ ਦੇ ਯੋਗਦਾਨ ਤੇ ਉਹਨਾਂ ਨੂੰ ਉਸ ਤੇ ਕੋਈ ਵੀ ਵਿਆਜ ਨਹੀਂ ਦਿੱਤਾ ਜਾਏਗਾ। ਜਿੱਥੇ ਫਿਰ ਵੀ ਸਮਝੌਤਾ ਕੈਪੀਟਲ ਤੇ ਵਿਆਜ ਮੁਹੱਈਆ ਕਰਦਾ ਹੋਵੇ, ਅਜਿਹੇ ਵਿਆਜ ਕੇਵਲ ਬਿਜ਼ਨਸ ਦੇ ਪ੍ਰੋਫਿਟਸ ਵਿੱਚੋਂ ਹੀ ਦੇਣ ਯੋਗ ਹੁੰਦੇ ਹਨ। ਨਿਕਾਸੀਆਂ ਤੇ ਵਿਆਜ, ਇੰਟਰਸਟ ਔਨ ਡਰਾਇੰਗਸ। ਪਾਰਟਨਰਸ ਦੁਆਰਾ ਕਰਨ ਵਾਲੀਆਂ ਡਰਾਇੰਗਸ ਤੇ ਕੋਈ ਵੀ ਇੰਟਰਸਟ ਨਹੀਂ ਲਿਆ ਜਾਏਗਾ। ਕਰਜ਼ਿਆਂ ਤੇ ਵਿਆਜ। ਜੇਕਰ ਕੋਈ ਪਾਰਟਨਰ ਆਪਣੇ ਪੂੰਜੀ ਦੇ ਹਿੱਸੇ ਤੋਂ ਇਲਾਵਾ ਕੰਪਨੀ ਕੋਲੋਂ ਕੁਝ ਪੈਸੇ ਉਧਾਰ ਲੈਂਦਾ ਹੈ, ਉਸ ਨੂੰ ਅਜਿਹੀ ਰਾਸ਼ੀ ਤੇ 6% ਸਾਲਾਨਾ ਦੀ ਦਰ ਨਾਲ ਵਿਆਜ ਦੇਣਾ ਪੈਂਦਾ ਹੈ। ਅਜਿਹਾ ਵਿਆਜ ਫਰਮ ਦੀਆਂ ਅਸੈਟਸ ਤੋਂ ਵੀ ਅਦਾ ਕੀਤਾ ਜਾ ਸਕਦਾ ਹੈ। ਪਾਰਟਨਰਸ ਨੂੰ ਰੈਮਿਊਨਰੇਸ਼ਨ। ਕਿਸੇ ਵੀ ਪਾਰਟਨਰ ਨੂੰ ਕੋਈ ਸੈਲਰੀ ਜਾਂ ਕਮਿਸ਼ਨ ਫਰਮ ਦੇ ਬਿਜ਼ਨਸ ਵਿੱਚ ਹਿੱਸਾ ਲੈਣ ਲਈ ਨਹੀਂ ਦਿੱਤਾ ਜਾਂਦਾ। ਇਹ ਕਾਨੂੰਨ ਪਾਰਟਨਰਸ਼ਿਪ ਐਗਰੀਮੈਂਟ ਵਿੱਚ ਕਿਸੇ ਧਾਰਾ ਦੀ ਗੈਰ ਮੌਜੂਦਗੀ ਵਿੱਚ ਲਾਗੂ ਕੀਤੇ ਜਾਂਦੇ ਹਨ। ਇਹਨਾਂ ਨਿਯਮਾਂ ਨੂੰ ਸਮਝਣ ਲਈ ਆਓ ਅਸੀਂ ਕੁਝ ਪ੍ਰੈਕਟੀਕਲ ਪ੍ਰੋਬਲਮਸ ਨੂੰ ਕਰਦੇ ਹਾਂ। A ਅਤੇ B ਇੱਕ ਫਰਮ ਵਿੱਚ ਪਾਰਟਨਰ ਹਨ। ਕਾਰਨਾਂ ਨੂੰ ਦੱਸਦੇ ਹੋਏ
ਦਰਸਾਓ ਕਿ ਉਹਨਾਂ ਦੇ ਕਲੇਮ ਯੋਗ ਹਨ ਜੇਕਰ ਪਾਰਟਨਰਸ਼ਿਪ ਫਰਮ ਹੇਠ ਲਿਖਿਆਂ ਮੁੱਦਿਆਂ ਤੇ ਚੁੱਪ ਹੋਏ। B ਫਰਮ ਨੂੰ ਇੱਕ ਕਰਜ਼ੇ ਦੀ ਪੇਸ਼ਗੀ ਦਿੰਦਾ ਹੈ। ਉਹ ਬੈਂਕਸ ਦੁਆਰਾ ਲਏ ਜਾਣ ਵਾਲੇ ਆਮ ਵਿਆਜ ਲਈ ਦਾਅਵਾ ਕਰਦਾ ਹੈ। ਵਿਆਜ ਦੀ ਦਰ 13% ਸਾਲਾਨਾ ਹੈ। B ਦਾ ਕਲੇਮ ਅਯੋਗ ਹੈ। B ਆਪਣੇ ਕਰਜ਼ੇ ਤੇ ਪਾਰਟਨਰਸ਼ਿਪ ਐਕਟ ਦੇ ਅਨੁਸਾਰ 6% ਸਾਲਾਨਾ ਦੀ ਦਰ ਤੇ ਵਿਆਜ ਪ੍ਰਾਪਤ ਕਰ ਸਕਦਾ ਹੈ। A ਨੇ 1 ਲੱਖ ਰੁਪਏ ਅਤੇ B ਨੇ 50,000 ਰੁਪਏ ਦਾ ਯੋਗਦਾਨ ਕੀਤਾ ਹੈ। B ਚਾਹੁੰਦਾ ਹੈ ਕਿ ਪ੍ਰੋਫਿਟਸ ਨੂੰ ਬਰਾਬਰ ਵੰਡਿਆ ਜਾਣਾ ਚਾਹੀਦਾ ਹੈ। ਪਾਰਟਨਰਸ਼ਿਪ ਐਕਟ ਦੇ ਨਿਯਮਾਂ ਅਨੁਸਾਰ ਪਾਰਟਨਰ ਪ੍ਰੋਫਿਟਸ ਨੂੰ ਬਰਾਬਰ ਵੰਡਣ ਲਈ ਹੱਕਦਾਰ ਹਨ। ਇਸ ਤਰ੍ਹਾਂ B ਦਾ ਕਲੇਮ ਯੋਗ ਹੈ। ਇਸ ਐਪੀਸੋਡ ਵਿੱਚ ਅਸੀਂ ਪਾਰਟਨਰਸ਼ਿਪ ਫਰਮ ਅਤੇ ਇਸ ਦੀਆਂ ਵਿਸ਼ੇਸ਼ਤਾਵਾਂ ਬਾਰੇ ਸਿੱਖਿਆ ਹੈ। ਅਸੀਂ ਇਸ ਵਿੱਚ ਮੀਨਿੰਗ, ਇੰਪੋਰਟੈਂਸ ਅਤੇ ਪਾਰਟਨਰਸ਼ਿਪ ਡੀਡ ਦੀਆਂ ਕਲੌਜ਼ਸ ਅਤੇ ਕਿਸੇ ਵੀ ਐਗਰੀਮੈਂਟ ਦੀ ਗੈਰ ਹਾਜ਼ਰੀ ਵਿੱਚ ਲਾਗੂ ਹੋਣ ਵਾਲੇ ਨਿਯਮਾਂ ਬਾਰੇ ਵੀ ਸਿੱਖਿਆ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਐਪੀਸੋਡ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ। ਧੰਨਵਾਦ।